ਹੁਣ ਜਿਹੜੇ ਮੌਲਵੀ ਨੇ ਮੁੱਕ ਮਕਾ ਕਰਕੇ ਆਉਣਾ ਵੇ ਉਹਨੇ ਹਿਜਰ ਦੀਆਂ ਗੱਲਾਂ ਤੁਹਾਨੂੰ ਕੀ ਸੁਣਾਉਣੀਆਂ ਨੇ? ਕਿਉਂ ਜੀ, ਜਿਹਨੇ ਘਰੋਂ ਨਿਕਲਦੇ ਆਖਣਾ ਵੇ ਮੇਰੇ ਜਾਣ ਤੱਕ ਦੁੱਧ ਪੱਤੀ ਤਿਆਰ ਹੋਵੇ ਤੇ 20,000 ਤੇ 25,000 ਤੇ 35,000 ਰੁਪਈਆ ਤਿਆਰ ਹੋਵੇ ਤੇ ਫਿਰ ਖਾਣਾ ਵੀ ਚੰਗਾ ਹੋਵੇ, ਇੰਜ ਵੀ ਹੋਵੇ ਤੇ ਉਂਝ ਵੀ ਹੋਵੇ, ਉਹਨੇ ਤੁਹਾਨੂੰ ਨਬੀ ਪਾਕ ਦੇ ਹਿਜਰ ਦੀਆਂ ਗੱਲਾਂ ਕੀ ਸੁਣਾਉਣੀਆਂ ਨੇ? ਹਿਜਰ ਦੀਆਂ ਗੱਲਾਂ ਤੇ ਉਹ ਸੁਣਾਉਂਦੇ ਸਨ ਜਿਹੜੇ ਮੁਫ਼ਤ ਆਉਂਦੇ ਸਨ। ਮੌਲਾਨਾ ਅਬਦੁਲ ਗਫੂਰ ਹਜ਼ਾਰਵੀ ਰਹਿਮਤੁਲਾਹੀ ਤਾਲਾ ਸ਼ੇਖੁਲ ਹਦੀਸ ਆਪ ਵਾਜ਼ ਕਰਕੇ ਵਾਪਸ ਆ ਰਹੇ ਸਨ ਤੇ ਦੋ ਬੰਦੇ ਸਾਈਕਲ ਤੇ ਜਾ ਰਹੇ ਸਨ ਪੈਦਲ, ਰਾਤ ਦਾ ਵਕਤ, ਆਪ ਘੋੜੇ ਤੇ ਬੈਠੇ, ਆਹਮਣਾ ਸਾਹਮਣਾ ਹੋ ਗਿਆ। ਫਰਮਾਇਆ ਬੇਲੀਓ ਕਿੱਧਰ? ਅੱਧੀ ਰਾਤ ਦਾ ਵਕਤ ਹੈ ਤੇ ਕਿੱਧਰ ਸਾਈਕਲ ਦੱਬੀ ਜੇ? ਉਹਨਾਂ ਕਹਿ ਸਰਕਾਰ ਅਸੀਂ ਬੜੀ ਦੂਰੋਂ ਸਾਈਕਲ ਤੇ ਆਏ ਸਾਂ ਤੇ ਸਾਈਕਲ ਹੋ ਗਿਆ ਪੈਂਚਰ, ਸਾਨੂੰ ਪਤਾ ਲੱਗਿਆ ਸੀ ਇੱਥੇ ਕਿਹੜੇ ਹਜ਼ਾਰਵੀ ਸਾਹਿਬ ਦਾ ਖਿਤਾਬ ਹੈ, ਅਸੀਂ ਸੁਣਨ ਆਏ ਸਾਂ ਤੇ ਸਾਈਕਲ ਪੈਂਚਰ ਹੋ ਗਿਆ, ਹੁਣ ਅਸੀਂ ਵਾਪਸ ਤੇ ਜਾ ਨਹੀਂ ਸਕਦੇ ਤੇ ਅਸਾਂ ਕਿਹਾ ਚਲੋ ਜਲਸੇ ਵਿੱਚ ਟੁਰ ਜਾਈਏ, ਕੋਈ ਨਾ ਕੋਈ ਤਾਂ ਘਰ ਰੱਖ ਹੀ ਲਏਦਾ। ਫਰਮਾਇਆ ਕਿੱਥੋਂ ਆਏ ਹੋ? ਅੱਖੇ ਬੜੀ ਦੂਰੋਂ ਆਏ ਹਾਂ। ਹਜ਼ਾਰੀ ਸਾਹਿਬ ਫਰਮਾਉਂਦੇ ਨੇ ਮੈਂ ਸੋਚਣ ਲੱਗ ਪਿਆ ਕਿ ਮੇਰਾ ਹੀ ਨਾਂ ਹਜ਼ਾਰਵੀ ਹੈ ਅਤੇ ਜੇ ਮੈਂ ਇਹਨਾਂ ਨੂੰ ਦੱਸਿਆ ਤਾਂ ਦਿਲ ਨੂੰ ਤਕਲੀਫ ਹੋਏਗੀ ਅਤੇ ਜੇ ਇਹਨਾਂ ਨੇ ਆਵਾਜ਼ 'ਤੇ ਸੁਣਿਆ ਨਹੀਂ ਤਾਂ। ਆਪ ਨੇ ਫਰਮਾਇਆ ਫਿਰ ਇੰਝ ਕਰੋ, ਮੇਰਾ ਨਾਂ ਹੈ ਹਜ਼ਾਰਵੀ, ਮੈਂ ਕਰਕੇ ਆਇਆ ਆਵਾਜ਼, ਉੱਥੇ ਕੀਤਾ ਮਜਮੇ 'ਚੋਂ, ਤੁਸੀਂ ਦੋਵੇਂ ਜਣੇ ਸਿੱਧੇ ਹੋਵੋ, ਜਿਹੜਾ ਉੱਥੇ ਸੁਣਾਇਆ ਇੱਥੇ ਤੁਹਾਨੂੰ ਸੁਣਾਵਾਂ ਸਾਰੇ। ਕਿੱਥੋਂ ਰਮਾ ਲਿਆ ਇਹਦੇ ਖਲੂਸ ਵਾਲੇ, ਇਹਦੀਆਂ ਮੁਹੱਬਤਾਂ ਵਾਲੇ? ਹੁਣ ਤੇ ਮਜਮਾ ਥੋੜਾ ਹੋਵੇ ਤਾਂ ਮੌਲਵੀ ਨਹੀਂ ਬੋਲਦਾ। ਹਜ਼ਾਰਵੀ ਸਾਹਿਬ ਨੇ ਜਿਹੜਾ 2.5 ਘੰਟੇ ਦਾ ਖਿਤਾਬ ਉੱਥੇ ਕੀਤਾ ਸੀ ਨਾ, ਉਹ ਦੋ ਬੰਦਿਆਂ ਦੇ ਸਾਹਮਣੇ ਸੁਣਾਇਆ, ਹੱਥ ਬੰਨ ਕੇ ਕਿਹਾ ਦੋਸਤੋ ਫਿਰ ਵੀ ਜੋ ਗੱਲ ਰਹਿ ਗਈ ਹੋਵੇ ਬੰਦਾ ਹੈ ਭੁੱਲ ਜਾਂਦਾ ਤੇ ਕਿਆਮਤ ਵਾਲੇ ਦਿਨ ਹਜ਼ੂਰ ਦੀ ਬਾਰਗਾਹ ਸ਼ਿਕਾਇਤ ਨਾ ਮੇਰੀ ਲਾਇਆ। ਇਸ਼ਾਨਾ ਸਾਨੂੰ ਲਮਾ ਦੀਆਂ ਅੱਜ ਇਹਨਾਂ ਦੀਆਂ ਨਿਸਬਤਾਂ ਤੇ ਰੰਗ ਤੁਸੀਂ ਵੇਖਦੇ ਹੋ।